ਦਇਲ ਜਾਨ ਦੇ ਦੁਨੀਆ ਦੇ ਦੇਵੀਏ ਛੋੜ ਰੁਜ਼ਗਾਰੋ। ਮੈਂ ਗਈਆਂ ਵੇ ਸਿੰਧ ਵਲਾਇਤ ਦੇ ਸੱਤ ਜ਼ਿਲ੍ਹੇ ਨਿਕਲੀ ਭਾਂ ਹਜ਼ਾਰੋ। ਡੇਰੇ ਨਵਾਬ ਖਾਨ ਦੇ ਨੂੰ ਜਾ ਵੜੀਆਂ ਜਿੱਥੇ ਲੱਗੀ ਗੋਲੀ ਜਾਨ ਮੁਹੰਮਦ ਵਜ਼ੀਰ ਨੂੰ। ਬਹਾਵਲਪੁਰ ਦੇ ਹੋਏ ਨੀ ਬੰਦ ਬਸਾਰੋ। ਕਾਲਾ ਦੀਏ ਮੈਂ ਕੀਤੇ ਸੈਲ ਮੁਲਤਾਨ ਦੇ ਤਹਿਸੀਲ ਜਾ ਡਿੱਠੀਏ ਖਾਨੇ ਵਾਲੋ। ਚੀਚਾ ਵਤਨੀ ਤੇ ਕੋਟ ਕਮਾਲੀਆ ਉਪੀਆਂ ਜਾ ਡਿੱਠਾ ਹੈ ਜਿਹੜਾ ਪੁਰਾਣਾ ਖਰਲਾਂ ਦਾ ਹੈ ਸ਼ਹਾਰੋ। ਸੈਲ ਝਾਂਬਰੇ ਦੇ ਜਾ ਕੀਤੇ ਨੇ ਬਿਨਾਰ ਦਾ ਰਾਹ ਆਹਮਦ ਕਾ ਡਿੱਠਾ ਘਰ ਸਿਰਦਾਰੋ। ਮੱਥੇ ਜਗਾ ਤਣ ਸਿੰਘ ਦੇ ਲੱਗੀਆਂ ਅਨਵਰ ਖਾਂ ਲੀਡਰ ਮੁਸਲਿਮ ਲੀਗ ਦਾ ਮੇਰੇ ਪੂਰੇ ਕਰ ਗਿਆ ਕੌਲ ਕਰਾਰੋ। ਮੈਂ ਬੜੀ ਵੇ ਸਮੁੰਦਰ ਦੇ ਡਿੱਠਾ ਹਿਦਾਇਤ ਵਲਾਇਤ ਖਾਂ ਦਿਲ ਦਾ ਡਰਾ ਦੀ ਹੋਇਆ ਹੈ ਫੇਰਾ ਭਾਂਦੀਆਂ ਵਾਲੀ ਦੇ ਉੱਤੇ ਜਾ ਮਾਰਿਆ ਅਮੀਰ ਅਲੀ ਜਾ ਡਿੱਠਾ ਹੈ ਦੈਲਦਾਰ। ਅਟਕੇ ਕਰੀਏ ਸਲਾਮ ਤਜ਼ੀਮਾ ਪੀਰ ਬੁਖਾਰੀ ਨੂੰ ਜਿੱਥੋਂ ਸਹਿਲੇ ਜਾਂਦੇ ਨੇ ਗੁੱਲ ਬਿਮਾਰ ਹੋ। ਸਹਿਲ ਮੈਂ ਸਿਰ ਕੱਪ ਦੀ ਧਰਤੀ ਦੇ ਜਾ ਕੀਤੇ ਮਾਨ ਸਿੰਘ ਸੰਦਰਾਣਾ ਉਧਮ ਸਿੰਘ ਕੱਕੜਾਂ ਵਾਲਾ ਵਿਰਾਗ ਸਿੰਘ ਲਾਲ ਸਿੰਘ ਗਰਮੂਲੇ ਵਾਲਾ ਨੌਨਿਆਲ ਸਿੰਘ ਮਾਨਾ ਵਾਲੇ ਦਾ ਉੱਥੋਂ ਲੱਦੇ ਗਏ ਨੇ ਗੱਤ ਸਿਰਦਾਰ ਹੋ। ਕਾਲਾ ਦੀਏ ਵਾਸ ਗਾਜੀ ਕੇ ਨੂੰ ਜਾ ਵੜੀਆਂ ਸ਼ਹੀਦਾਂ ਦੇ ਨਿਕਲੀਆਂ ਭੈਂ ਸਲਾਰੋ। ਮੰਡੀ ਸੁੱਖੇ ਕੀ ਦੀਆਂ ਤੱਕਾਂ ਮੇਰੀਆਂ ਗਣਿਆ ਦੇਹਾਂ ਦੀ ਵਧੀ ਦਿਲ ਕਰੇਂ ਦੀ ਨਾਰੇ ਦੇ ਬੈੜਿਆ ਜਾ ਕੇ ਲਵੀਏ ਢਾਲ ਦੁਪਹਾਰੋ। ਮੱਥਾ ਆਸ਼ਿਕ ਤੇ ਪਲਵਾਨ ਮਹਾਜਰ ਦਾ ਹੈ ਇੱਕ ਦੂਏ ਦਾ ਦੋਵੇਂ ਪੈ ਤੁਲੈਂਦੇ ਬਾਰੋ। ਕਾਲਾ ਦੀ ਚੱਲ ਵੇ ਨਰਦਾ ਸਾਰਾ ਕੋ ਰਲੇ ਚਲਾ ਹੈ ਉਹ ਜੰਮਿਆ ਘਰ ਵਸਾਵੇ ਦੇ ਅੱਲਾ ਮੇਰੇ ਮਸ਼ਹੂਰ ਚ ਕੀਤੇ ਗੋ ਦੇਖੇ ਪਾੜੋ। ਗਾਨੇ ਮਸਤੇ ਭੱਟੀ ਨੂੰ ਬੰਨਣੇ ਮੇਰੇ ਪੱਕੇ ਗਏ ਨਮਜ ਇਤਬਾਰੋ। ਜ਼ਫਰ ਅਲੀ ਜੰਮਿਆ ਘਰ ਮਸਤੇ ਭੱਟੀ ਦੇ ਕੋ ਖੇਡ ਪਿਆ ਬਾ ਗੁਲਜ਼ਾਰੋ। ਉਸ ਫੇਰਾ ਸਾਰੰਗ ਤੇ ਸਰ ਪਰ ਮਾਰਨਾ ਐਵੇਂ ਪਿਲਕ ਦੀ ਘੜੀ ਕੇ ਭਾਰੋ। ਆਪਣੇ ਜ਼ਫਰੇ ਦੀ ਦੇ ਨਿਸ਼ਾਨੀ ਕੋ ਰੋਟਾਣਿਆ ਜਿਵੇਂ ਹਾਸ਼ੂ ਦੇ ਉੱਤੇ ਅਪੜ ਗਿਆ ਬਾਲੂ ਗਾਮਾ ਦੇ ਮਿਮਾਛੀ ਗਾਣੂ ਤੇ ਨਭ ਉਹ ਗੁਸਾਰੋ। ਚੌਧਰੀ ਸਾਰਾ ਬੰਨੇ ਨਾ ਰੱਖੇ ਤਕਸੀਮਾਂਗੇ ਜ਼ਫਰੇ ਬੱਟੀ ਦੇ ਕਿਆ ਛੱਡੀ ਵਾਈ ਕਰ ਹੜਤਾਲ ਕਾਲਾਂ ਦੀਏ ਚੱਲ ਵੇ ਨਾਰ ਰਾਮ ਆਏ ਪਿੰਡੀਆਂ ਬੱਟੀਆਂ ਦੀ ਵਾਂਗ ਜਵਾਏ ਟਿੱਕਿਆ ਜੁਗਾ ਪੋਤਰੇ ਮਸਤੀ ਖਾਨ ਵੀ ਆਦੀ ਵਾਹ ਗਾਰ ਚਰੋਕਰਾਮ ਪਾਏ ਗੜੀ ਆ ਚੰਗੀ ਗਾਤ ਗਿਆ ਬੱਟੀ ਵੀ ਮਮਾਨੀਆਰ ਮਾਰ ਗਏ ਮਮਾਨੀਆਰ ਤੂੰ ਪਿੱਛੇ
بیٹھا نظیر بشیر تریا بہادر دا زلفکار باپ چوریڑے دیتے دھیان ماریا مینو پسند رتی گوڑی آئیے نال ہور بدھیاں کھڑیاں نے پنج کے چارو سن چوڑے چھوٹی گامچی لمیاں نڑیاں ٹھلے پٹ پتلا پوچھول جی میں سنارا مارے دے وچ اوچی گت کے چھک لیندا سوئنے دی تارو نکی چمڑی لوئی وانگ ریشم جاداں دے والو سر دے اتے دو کنوتاں جی میں بادشاہ دے سر دستارو لما بوٹھا چوڑیاں ناساں سوڑیاں کھیں جی نہ نالو دنیا دے کر دی روز دیدارو گھوڑی چوریڑے دی سولہ بندہ دیش پوری ای بس کر کو رٹانیا سونی بے شمارو کاٹھی پوجی زیر بند تلہاری واگا نظیر چوریڑے پنڈی دے وچواں دیاں ڈاڈیاں شوقاں دے نالو ہاتھ نظیر دے وسانگے فل دے اتنے بہ کے پے کیتے نے کساب لوہارو گھوڑی کڈھے قدم کڑائیاں چالا ساریاں جان دیے اس نوں دسے والا سوارو کلے اتنی جا جاندی جی بھکھا باز جانا چھٹ شکارو کال پوچھنا کیتا مینو دس وے ناردا او کیڑی گھوڑی ملائم کیا چوریڑیا دی جیڑی منگی آئی آسکار لی پنڈی والے تھانے دار ہو نارے دا دا وا گھوڑی ای نکال بھیڑیے جس دے میں تینوں ہن گن کے دسے آرو کالا دی اس گھوڑی نوں پنڈی گل چھڈا وے ناردا وائے میے زلاف کار وی وائے بٹی دا وائے دے لیا سکندور کھٹ رانی آلا وائے مراد شاہ دا چریڑا وائے موندا تے شریف سرگاڑا وائے کول موڈا وی تکریڑی اس دیاڑے اس کر لی تھانے دار دینا نظیر دینا لائی رکھ دا جگڑے تے جیڑے تھا
ਥਾਣੇਦਾਰ ਆਦਾ ਘੋੜੀ ਦੇ ਛੱਡ ਰਾਜੀ, ਇਹ ਪਸੰਦ ਜੂ ਚੰਗੀ ਲੱਗ ਗਈ ਮੇਰੇ, ਨਜ਼ੀਰ ਆਦਾ ਘੋੜੀ ਨਹੀਂ ਦੇਣ ਪੈ ਦਿੰਦੇ ਜਿਹੜੇ ਹਿੱਸੇ ਕੇ ਨੀ ਔਰਾਂ ਦੇ ਰੇ, ਥਾਣੇਦਾਰ ਆਦਾ ਉਹਨਾਂ ਅੱਧੀ ਰਕਮ ਲੈਣੀ ਏ, ਮੈਂ ਦੰਮੀ ਦੇਸਾਂ ਗਿਆ ਗੱਲ ਸਵੇਰੇ, ਨਜ਼ੀਰ ਆਦਾ ਗੋੜੀ ਮੈਥੋਂ ਹੀ ਨਿਪਣੋਂ ਰਹਿ ਗਈ, ਮੈਂ ਇੱਥੇ ਕੂੜ ਪਿਆ ਖਾਂ ਕਿਹੜੇ, ਜ਼ੁਲਫ਼ਕਾਰ ਭੱਟੀ ਆਖਿਆ ਗੋੜੀ ਜੂ ਨਹੀਆ ਦੇਣੀ ਉਹ ਚੁਰੇੜਿਆ, ਮੈਨੂੰ ਪਹਿਲੇ ਜਵਾਬ ਚ ਦਿੰਦੋ ਮੈਥੋਂ ਸੱਖਣੇ ਕਿਉਂ ਪੈ ਮਰਾਏ ਨੀ, ਫੇਰੇ ਨਿਮਾਜ਼ੇ ਡੁੱਬਾਰ ਵਾਲੇ ਬਖਸੀ ਕੀ ਆਖਿਆ, ਗੋੜੀ ਦੇ ਛੱਡ ਚੁਰੇੜਿਆ, ਰਾਜ ਹਕੂਮਤ ਦਾ ਹੁੰਦਾ ਹੈ, ਸਾਨੂੰ ਵੀ ਕੰਮ ਹੁੰਦੇ ਨੀ ਹੱਬੇ ਵੇਲੇ, ਨਜ਼ੀਰ ਆਦਾ ਮੀਆਂ ਜ਼ੁਲਫ਼ਕਾਰ ਭੱਟੀ ਤੇ ਤੂੰ ਨਿਮਾਜ਼ਾ ਬਖਸੀ ਕਾ, ਦੋਵੇਂ ਜੂ ਕਾਲੇ ਪੈ ਪਾਉਂਦੇ ਹੋ, ਰਕਮ ਜੋੜੋ ਮੈਂ ਤੁਹਾਡਾ ਸਾਥ ਕਰੇ ਸਾਂ, ਆਏ ਮੰਡੀ ਲੈਲਪੁਰ ਆਏ ਦੇ ਉੱਤੋਂ ਟੱਟੂ ਜਾ ਸਿਣ ਜਲ ਬਤੇਰੇ, ਉਸ ਵੇਲੇ ਥਾਣੇਦਾਰ ਆਦਾ ਦਫ਼ਤਰ ਮੇਰੇ ਦੇ ਵਿੱਚ ਉੱਠੀ ਜਾ ਚੁਰੇੜਿਆ, ਅੱਖੀ ਮੇਰੀਆਂ ਦੇ ਗੁਜਾਵੀ ਹੋ ਪਰੇੜੇ, ਵਾਏ ਨਜ਼ੀਰ ਆਉਂਦਾ ਮੈਂ ਪੁੱਤੋਂ ਰਾਮ ਲੈਮ ਦਾ, ਵਾਏ ਦਰਿਆਲੀ ਓਏ ਗਾਲ ਜਵਾਨੀ ਓਏ ਮੇਰੇ, ਵਾਏ ਮੇਰੀ ਆਪ ਦੀ ਮਾਲਕੀ ਆਦੇ, ਵਾਏ ਮੈਂ ਮਰਨੇ ਕੋਈ ਨਾ ਗਾੜ ਕੇ ਖਾਂਦਾ ਰੰਦ ਤੇਰੇ, ਵਾਏ ਉਸ ਦਿਹਾੜੀ ਉਹ ਚੁਰੇੜਿਆ ਗਿਆ, ਵਾਏ ਤੋ ਕਾਲਿਆ ਤੇ ਪਿਆ ਠੇਲ ਮਨ ਤਾਰਾ, ਨਾਰਦ ਉੱਠਿਆ ਗਾਜ ਕੇ ਕਾਲਾ ਦੀ ਏ ਨਾਰਦਾ, ਜੀਵੇ ਖਿਆਰ ਆਈਆਂ ਕੋਲੋਂ ਪਈ ਟੁਰਦੀ ਆ ਲਾਹੌਰ ਜਾ ਵੜੀਆਂ, ਤੂੰ ਨਾਰਦ ਦੇ ਵਜਤੇ ਉੱਥੋਂ ਮੈਨੂੰ ਦੱਸਾਂ ਪਈਆਂ, ਮੈਂ ਦਫ਼ਤਰ ਪਿੰਡੀ ਭੱਟੀਆਂ ਦੇ ਨੂੰ ਵੜੀਆਂ ਵੱਜ ਕੇ ਜਾਂਦਿਓ ਲੋਕਾਂ ਗੱਲ ਚ ਦੱਸੀ, ਗੋੜੀ ਤੂੰ ਚੁਰੇੜੇ ਜਵਾਬ ਦੇ ਛੱਡਿਆ, ਥਾਣੇਦਾਰ ਦੀ ਬਾਂਹ ਸੱਜੀ ਤੂੰ ਫੱਦ ਕੇ, ਕਾਲਾ ਦੀ ਥਾਣਾ ਵੀ ਤੇਰਾ ਆ ਦਫ਼ਤਰ ਵੀ ਤੇਰਾ, ਪਿੰਡੀ ਵੀ ਤੇਰੀ ਏ ਪੁੱਤਰ ਰਾਮ ਮੁਲਾਇਮ ਦਾ, ਨਜ਼ੀਰ ਚੁਰੇੜਾ ਹੱਥਾਂ ਤੇਰਿਆਂ ਦੇ ਵਿੱਚ ਕਿਤੇ ਜਾਸੀ ਗਿਆ, ਵੱਜ ਕੇ ਤੇਰਾ ਜੂ ਬੇਲੀ ਮੀਆਂ ਜ਼ੁਲਫ਼ਕਾਰ ਭੱਟੀ ਏ, ਪਰ ਆਖ ਛੱਡੇ ਸੀ ਆ ਹੁੰਦੇ ਸਰਗਾਣੇ ਨੂੰ ਸੱਦ ਕੇ, ਨਾਰੇ ਦਾ ਇਹੋ ਜਿਹੀਆਂ ਮੱਤੀ ਨਾ ਦਿੱਤੀਆਂ ਕਰ ਕਾਲ ਬੈੜੀਏ, ਇਹਨਾਂ ਗੱਲਾਂ ਤੂੰ ਮੁੱਢ ਵੈਰਾਂ ਦੇ ਜਾਂਦੇ ਨੀ ਵੱਜ ਕੇ, ਅੱਗੇ ਆਹਮਦ ਨੱਥੂ ਦੇ ਸਿਰ ਮੁਰਨੀ ਤਵਾਰ ਛੱਡਿਆ, ਪਰ ਉਹ ਗੱਲਾਂ ਅਜੇ ਖੜੀਆਂ ਨੂੰ ਉੱਤੇ ਜਾਗਦੇ, ਮਰਨਾ ਨੂੰ ਗਿੱਟਿਆ ਤੂੰ ਹੇਠ ਸਿਰ ਦਿੰਦੀ ਹੈ, ਵਾਏ ਵਾਂਦੇ ਸ਼ਾਹ ਦੇ ਵਿੱਚ ਜਾਂਦੇ ਨੀ ਵਾਏ ਲਾਗ ਗਏ, ਵਾਏ ਗਿਆਨ ਦੀ ਵਾਏ ਬਾਬਾ ਲਗੇ ਦਿਆ, ਵਾਏ ਲੱਤਾਂ ਪਟੜੀ ਦੇ ਉੱਤੇ, ਵਾਏ ਵਾਨੂੰ ਵੀ ਆ ਝੂਟਾ ਸੂਲੀ ਲਾਏ, ਵਾਏ ਉਸ ਦਿਹਾੜੀ ਓਏ ਖਰੜਾਉਂਦਾ, ਵਾਇਆ ਦੇਵੀ ਓਏ ਗਾਏ ਕੇ ਕਲਮ ਵਾਈ ਦੀਨ ਆਏ, ਵਾਇਆ ਵਾਇਆ ਦੀਦਾਰ ਕਰੇ ਸਾਵੀ ਓਹੀ ਮੱਕੇ ਦੀ ਆਜ ਦੇ, ਨਾਰੇ ਉੱਠਿਆ ਮਾਰ ਪਲਾਕੀ, ਥਾਣੇਦਾਰ ਚੋਰ ਸਾਦ ਇਕੱਠੇ ਚ ਕੀਤੇ, ਸਿਕੰਦਰ ਖਟਰਾਣੀ ਵਾਲਾ ਬਖਸੀ ਕਾ, ਮੁਰਾਦ ਸ਼ਾਹ ਦਾ ਚੁਰੇੜਾ, ਮੂੰਦਾ ਸ਼ਰੀਫ ਸਰਗਾਣਾ, ਪੰਜਵਾਂ ਜਾਰ ਵਾਲਾ ਨੇ ਮਿਰਜਾ ਸੀ,
ਮਾਣਕ ਬਸਾਲਾ ਦਾ ਜੇ ਕਦੀ ਘੋੜੀ ਨਾ ਰਾਂਦੀ ਉਹਨੇ ਮੇਰੇ ਕੋਲ ਪੜਾ ਛੱਡਿਆ, ਮੈਂ ਉੱਤੇ ਟਰੱਕ ਦੇ ਚਾੜ ਛੱਡੇ ਸਾਂ ਅਗਾਂ ਲੱਗ ਪਹਾੜਾਂ ਨੂੰ। ਜੱਸੀ ਮੁਰਾਦ ਸ਼ਾਹ ਦਾ ਆਦਾ ਦਿਲ ਮੇਰਾ ਵੀ ਤਾਂ ਰਾਜ਼ੀ ਹੁੰਦਾ, ਜੇ ਕਦੀ ਪੁੱਤਰ ਰਾਮ ਮੁਲਾਇਮ ਦਾ ਆ ਨਜ਼ੀਰ ਚੁਰੇੜਾ ਘੋੜੀ ਦੇ ਉੱਤੇ ਨਾ ਪਿਆ ਛੰਡ ਕੇ ਗੱਤੇ। ਕਾਠੀ ਮੀਂਜ਼ੁਲਾ ਕਾਰ ਬੱਟੀ ਆਖਿਆ, ਇਸ ਗੋੜੀ ਨੂੰ ਮੈਂ ਪਿੰਡੀ ਬੰਨ ਲੈਣਾ ਹੈ ਅੱਗੇ ਦੁੱਲੇ ਫਰੀਦ ਦੇ। ਮੋਹਰਾਂ ਅਕਬਰ ਬਾਦਸ਼ਾਹ ਨੂੰ ਕੋਈ ਨਾ ਦਿੱਤੀਆਂ, ਅਸੀਂ ਬੱਟੀ ਬਾਏ ਮੁੱਢੂ ਦਰਾਠ ਜੁਆ ਜੁਗਾ। ਜਾਕੀ ਇੱਥੋਂ ਲੱਗ ਕੇ ਮੇਰੀਆਂ ਤੋੜਦਾਨਾ ਵਾਤਾਂ ਚਰਨ ਗਾ ਕੁੰਡਲਾਂ ਦੇ ਜਦਾ ਲੱਥੇ ਮੀਂਹ ਬਰਸਾਤੀ। ਨਜ਼ਰੇ ਸੁਦੱਲਾ ਖਾਨ ਦੇ ਬੱਟੀ ਆਖਿਆ, ਜਿਸ ਦਿਹਾੜੇ ਦਾ ਮਿਰਜਾ ਹੋਇਆ ਹੈ ਨਾ ਸ਼ਾਹ ਤੂੰ ਪਰਾਂ ਕੋਈ ਨਾ ਟੱਪੀਆਂ, ਜਦ ਨਾਲ ਦੇ ਸਾਨੀ ਹੋਵੇਣ ਮੀਆਂ ਬੱਟੀਆ ਉੱਥੇ ਕਾਈ ਨੂੰ ਜਾਂਦੀ ਪੇਸ਼ ਕਜਾਕੀ। ਨਜ਼ੀਰ ਚੁਰੇੜੇ ਦਿਵਾਇਸ ਕਰ ਲਿਓ ਥਾਣੇ ਨਾਲ ਆਏ ਖੁਬਰੀਕੀ ਵਾਲੀ ਉੱਤੇ ਪੈਰ ਜਮਾ ਕੇ ਥਾਣੇਦਾਰ ਚੋਰ ਸਾਦਾ ਇਕੱਠੇ ਚ ਕੀਤੇ। ਮੱਤੀ ਮੁੰਡੇ ਨੂੰ ਦਿੰਦਾ ਕੋਲ ਬਹਾ ਕੇ, ਆਦਾ ਮੁੰਡਿਆ ਦਿਲ ਮੇਰਾ ਤਾਂ ਰਾਜ਼ੀ ਹੁੰਦਾ ਜੇ ਕਦੀ ਘੋੜੀ ਚੁਰੇੜੇ ਦੀ ਆ ਦਫ਼ਤਰ ਪਿੰਡੀ ਵਾਲੇ ਵਿੱਚ ਵੀ ਖਾਵੇਂ ਲਿਆ ਕੇ। ਮੁੰਡੇ ਆਖਿਆ, ਅਸੀਂ ਮੁੱਢੂ ਦੇ ਚੋਰ ਗਲੋਤਰ, ਇਸ ਦਿਹਾੜੇ ਦਾ ਮਿਰਜਾ ਹੋਇਆ, ਮੈਂ ਆਸੀਆਂ ਨੂੰ ਲਿਆ ਨਾਲ ਰਲਾ ਕੇ, ਜਿਹੜੀਆਂ ਸਾਂ ਲੱਖਾਂ ਕਹਿੰਦੇ ਹੱਥੀਆਂ ਆਈਆਂ ਉਹ ਹੱਡ ਕੇ ਮਰ ਗਈਆਂ। ਸਾਈਆਂ ਨੂੰ ਮੈਂ ਕਦੀ ਨਾ ਦਿੱਤੀਆਂ ਮੁੜ ਪਰਤਾ ਕੇ। ਮਿਰਜਿਆ ਸੀ ਆਖਿਆ, ਜਿਹੜੀਆਂ ਮੈਂ ਲੁਕਾਈਆਂ ਹੇਠ ਬੱਲੋ ਤ੍ਰਿਮੋ ਤੂੰ ਮੈਂ ਛੱਡੀਆਂ ਪਾਰ, ਟਪਾ ਕੇ ਮਾਣੋ ਕੁਸਾਲਾ ਦਾ ਜੇ ਕਦੀ ਘੋੜੀ ਨਾ ਰਾਂਦੀ ਉਹਨੇ ਮੇਰੇ ਕੋਲ ਛੱਡਿਆ ਅਪੜਾ ਕੇ। ਚੋਰ ਟੁਰ ਕੇ ਪੈ ਹੋ ਰਵਾਨਾ, ਬੜੇ ਦਰੀ ਵਾਲੇ ਨੂੰ ਜਾ ਕੇ ਘੋੜੀ ਨੇੜੇ ਨੇ ਆਵਣ ਪੈ ਦਿੰਦੀ। ਆਪ ਦੇ ਸਾਰੇ ਬਹਿ ਗਏ ਵਸ ਬਿੜਾ ਕੇ। ਮੁਰਾਦ ਸ਼ਾਹ ਦੇ ਚੁਰੇੜੇ ਆਖਿਆ, ਖਾਲੀ ਵੱਗੇ ਜਾਂਦੇ ਆ ਬੇਲੀਆਂ ਉਹ ਵੇਲੇ ਸੁਬਾਂ ਦੇ ਥਾਣੇਦਾਰ ਪੱਖ ਨਿਰਾਜ਼ ਹੋਣਾ ਆ ਦਫ਼ਤਰ ਪਿੰਡੀ ਵਾਲੇ ਵਿੱਚ ਸਦਵਾ ਕੇ। ਮਿਰਜਿਆ ਸੀ ਆਖਿਆ, ਖਾਲੀ ਕਿਉਂ ਜਾਂਦੇ ਹੋ ਮੁੰਡੀ ਦਿਆਂ ਉਹ, ਮਾਂ ਚੁਰੇੜੇ ਦੀ ਕੱਢ ਲਈਏ ਦੋਵੇਂ ਤਾਕ ਹਵੇਲੀ ਦੇ ਲਾ ਕੇ। ਉਸਲੇ ਮੁੰਡੇ ਆਖਿਆ, ਇਹ ਹੱਥਾਂ ਨਾਲ ਵੈਰ ਵਿਆਜਿਆ, ਮਾਂ ਚੁਰੇੜੇ ਦੀ ਕੱਢ ਲੈ ਜਾਵਣੀ ਟਰਾਇ ਕਰਿਓ ਕਾ ਹਵੇਲੀ ਦੀ ਠਾ ਕੇ। ਉਸ ਦਿਹਾੜੇ ਸਰਗਾਣਾ ਹੱਦ ਦੇ ਉੱਤੋਂ ਟੱਪਣ ਲੱਗ ਪਿਆ। ਇੱਕ ਦਿਹਾੜੇ ਇਸ ਦਾਵੇ ਨੂੰ ਤਲੀਆਂ ਫਟਦਾ ਜਾ ਸੀ, ਜਿਵੇਂ ਖੜਾਕ ਸਿੰਘ ਪਛੋ ਤੌਂਦਾ ਗਿਆ ਰਾਮੂ ਬਾਵੇ ਦੀਆਂ ਮੱਝੀ ਬੱਚਿਆਂ ਦੇ ਵਿੱਚ ਉਦੋਂ ਲੁਕਾ ਕੇ। ਨਾ
مرد گلا کرن دا کالیاں چور گئے وڑ حویلی نو مجھے چوریڑے دیا وانا پمنیاں رتیاں بولیاں نیلیاں تے کالیاں اکنا دے سنگ چور کڈے اکنا وچ کھتیاں دے رکھے جویں چوڑے نو چگتے وڑ مل ہاریاں پہلن مجھ نو سیلی لئیے گت سرگان دوجیاں اٹھا کے پہیاں ڈٹھیاں سوں ساریاں چڑھدی کات دے اتے ماج تھوڑی جی کڑی کی تیئے مگرو مرجیا سی سوٹیاں دوئے کے چارن وچ کانڈ دے ماریاں جیڑیاں دشمنا دے تھی آ جانی سدھیاں ہو کے ٹور پوندیاں ازار کے ڈے کرنے ہندے نو نا ویچاریاں جیس وے چور پولک برکی آلی تے پڑ گئے مندے آکھیا اتے کھرا کھڑا چھڑو بیلیاں میں سان تو اگے لکھما پیاں اتے ٹرکاں دین چاڑیاں دولو والے کول ویٹھاں تلے نوں چھک لیاں نے ہن پردیسن ہوئی جاندی ماں چوریڑے دی اس کداں ڈٹھیاں کدی دے بوٹے تے جاڑیاں او شوقاں ری جانی پڑی ہوئی اے آج رات وی اے پچھلی رات ویلا اے اے سر اتے اے مصیبت دی گئی آسا سوچا میں بچارو چوریڑیاں اس دیاڑے شیرا کھچوڑ جلاری تو سد لیا بالی ویس تے ممدہ ڈلو چوتھا کھوجی شیخاں وچ جا رلا نے مسلی بارو عربی دوست آخیا اے مجھ تیری لبھنا نال برات دے راجی آج پلک برکی آلی دے اتے کھوجی گئے نی جوڑ سپارو تریے دیاڑے کھرا تار کیا نو جا گتیا نے آدھے نی دھیوں گا کوئی نہ نکلی اسی بھائیں کے پیوم دے آن باہروں عربی دوستہ تے نظیر بشیر تراوے مندے نو جا کے ملین پاروں عربی آدھا مجھ دے چھڑوے مندے آ بوہے تیرے اتے توڑ کے سی آگا جس مجھ دے پاروں اسے نظیر آدھا جیڑا بندہ کنڈا شاہ بلول دا چلاوے وہ آپ دی چنڈ چھڑا جاوے میں لمی کوئی نی راند کھلارو خان ممدے دے آکھیا ماج میرے کو تکائی نو اے چوریڑیا ایمیں بے دو سے ملاک نو کیوں میں گھت کے وچ دربار دے ساڑو اس لے مندے آکھیا میرے کوڑوں کتنیاں مجیدیاں سوں لیندہ ہیں اے چوریڑیا ایتھے نت بوبو تے ٹانگاں تے پکی دے ڈھول وگ دے را دین وارو جیڑیاں لکھان کیا دے تھیاں ہٹ کے مار گئیاں نموندہ آدھا ہے سائیا کدی نہ گتے نیو پٹھے دیو دالو اس دیاڑے ندی راس ماج دیو سار پاری موڑنی مندیا مارد اٹھیا پیر جما کے عربی دوسا نظیر بشیر متی مندے نو دین دے کول بہا کے عربی آدم آج دے چھڑ مندیا تینو میں متی رہا ڈھیر سمجھا کے خیری میری دائی گھر چوریڑے دا ایک دیاڑے ستھاں تے لینی موڑ مڑا کے خان ممدے دے آکھیا ماج میرے کول تکائی نے میتھو وچ مسیت دے ہن لیو کھاں قرآن چوا کے آ مندا سجادے دا بیٹھا ہے
اس تو آپ دا سارا لیو من جمع کی مندے ہکنا من دے اتے گتیے دیتا صاف جواب سنا کے چوریڑے ٹور کے پین ہو رمنا پر من دے تو ہڈکے مجھ دلا کے وای وس دیاڑے وای نظیر وای